एबीसी पंजाब के खबरों के बुलेटिन में तुहाडा स्वागत है। पहला अज दियां मुख खबरां। बठिंडा च खेडां वतन पंजाब दियां दा होया उद्घाटन। भारत सरकार का फैसला, घरेलू सिलेंडर दियां 200 रुपए तक घटाईआं गईआं कीमतां। पंजाब विजिलेंस ब्यूरो वल्लों लुधियाणा के ट्रैवल एजेंट दा सहयोगी 20,000 रुपए च रिश्वत लैंदे काबू। श्रोमणी अकाली दल के विद्यार्थी विंग सोई ने किया दावा, पंजाब यूनीवर्सिटी चंडीगढ़ समेत शहर के सारे कॉलेजों से जितेगी सोई। पंजाब सरकार ने एक अनगेली ते लापरवाही के चलद पीसीएस अधिकारी किया मुअत्तल। राष्ट्रीय खेड दिवस मौके सूबे के मुख चोण अफसर ने पंजाब च स्पोर्ट्स फॉर लोकतंत्र दी स्पोर्ट खेड मेले का किया आयोजन। मिशन मोहाली ग्रीन हर पास्यों मिलिया भरवा हंगारा। नागपुर यूनीवर्सिटी जनसंघ और भारतीय जनता पार्टी का इतिहास पढ़ाया जाएगा, जबकि कांग्रेस से लैफ्ट पार्टी का हिस्ट्री सिलेब चो की मनफी। और फिरोजपुर के आर एस डी कॉलेज में पंजाब यूनीवर्सिटी चंडीगढ़ वालों शो कॉलेज नोटिस जारी। हूँ खबर विस्तार नाल। मुख्य चोन अफसर पंजाब वालों जिला चोन अफसर माली के सहयोग नाल सरकारी बहु तकनीकी कॉलेज मोहाली विखे स्पोर्ट फॉर लोकतंत्र स्पोर्ट खेड मेले का आयोजन किया गया। इस खेड मेले दौरान बैडमिंटन, टेबल टेनिस, शतरंज, क्विज और रंगोली मुकाबले करवाए गए, जिस विच वख-वख कॉलेजों के 200 तो वधेरे विद्यार्थियों ने भाग लिया। इस खेड मेले में विपुल उज्जवल आई एस वधीक मुख चोन अफसर पंजाब वालों बतौर मुख मेहमान वजो शिरकत की, वधीक जिला चोन अफसर कम ए डी सी जनरल माली विराज अस तिड़के ने प्रदान की। इस मौके बोलद विपुल उज्जवल ने नौजवानों लोकतंत्र के माह उत्सव वोटर वजो रजिस्टर्ड होने लिए प्रेरित किया। इस मौके वधीक डिप्टी कमिश्नर विराज एस तिड़के ने दसा कि जिते खिडारियों ने वख-वख खेडों में जोर दिखाए ने उत्थे ही वोटर रजिस्ट्रेशन कैंप दौरान 200 तो वध योग वोटर ने रजिस्ट्रेशन करवाई। यह कैंप एस डी एम खरड़ रविंदर सिंह की देखरेख में आयोजित किया गया। कॉलेज के प्रिंसीपल रजीव पुरी वालों वधीक मुख चोन अफसर को यह विश्वास दवाया कि लोकतंत्र के महाकुंभ में कॉलेज वालों पूर्ण सहयोग दिता जाएगा। जिले के समूह तकनीकी सिक्ख्या अदारों के योग वोटर का 100% पंजीकरण करवाने का उपराला किया। जिला नोडल अधिकारी स्वीप प्रोफेसर गुरबीशीत सिंह अटवाल ने दसा कि मेले का आयोजन करने का मुख्य मकसद विद्यार्थियों में लोकतंत्र प्रति जागरूकता पैदा करना। उन्होंने वालों दसा गया कि जल्द ही समूह विद्यक अदारों में भी वोटर जागरूक क्लबों राही विद्यार्थियों लोकतंत्र की महत्ता बारे प्रेरित किया जाएगा। मिशन ग्रीन उत्साहित करने के उद्देश्य नाल मोहाली ग्रीन रैली ने अज समाज के सारे वर्गों का भारी समर्थन हासिल किया। गैर सरकारी संगठनों, विद्यार्थियों, एनसीसी कैडेटा, सीआरपीएफ के कर्मचारियों के सहयोग नाल जंगलात और जंगली जीव विभाग की विलखण पहलकदमी को हरी झंडी दिखाने तो बाद पंजाब के जंगलात और जंगली जीव मंत्री लालचंद कटारू चक ने कहा कि रैली मोहाली तो शुरू होकर सूबे भर में मिशन ग्रीन लैके जाएगी। उन्होंने कहा कि भगवंत सिंह मान सरकार ने साल दौरान सूबे भर में 1.25 करोड़ के बूटे लगाने की पहलकदमी की, हूँ तक 80% टीचा पूरा कर लिया। उन्होंने कहा कि जंगलात जंगली जीव विभाग वालों सरकारी ट्यूबवैल तो घट्टो घट्ट 3 बूटे त्रिवेणी लगाने की मुहिम भी शुरू की गई। तो होरनों भी अजिहा कर लिए जागरूक किया जा रहा है, क्योंकि मौसमी तब्दीली के प्रभाव कारण वध तो वध बूटे लगाने की लोड़ है। इस तरह नैशनल हाईवे हरिया भरिया ग्रीन फील्ड हाईवे बनाने लिए पंजाब के चार मुख मार्गों दोवें पासों पौधे लगाने लिए चुनिया गया। उन्होंने जलवायु परिवर्तन और ग्लोबल वार्मिंग का मुकाबला कर लिए हरी छतरी में वाधे करने जोर दिता। उन्होंने वातावरण के रुखों की महत्ता उजागर कर लिए गुरु नानक देव जी और कवि शिव कुमार बटालवी के हवाले भी दिते। उन्होंने सरकारी कॉलेज माली फेज 6 वेहड़े में बूटे लगाए। इस मौके पंजाब के सूचना के लोग संपर्क मंत्री चेतन सिंह जौड़े माजरा ने ग्रीन मोहाली रैली में शामिल होते हुए रोज़ गार्डन 3B1 मोहाली विखे बूटे लगाए। उन्होंने माली जिले वालों ग्रीन मोहाली रैली कढ़ने के कदम का स्वागत करदिआं कहा कि पंजाब नूं हरिया भरिया बनाउण लई सानूं मिशन मोड ते काम करन दी लोड़ है। उन्होंने कहा कि मुख्यमंत्री भगवंत मान वालों पहलां ही शहीद आजम सरदार भगत सिंह हरियावल लहर तहत पौधे लगाउण दी पहलकदमी कर चुके ने। इस मिशन तहत हरेक हल्के 50,000 बूटे लगाने का टीचा सफलतापूर्वक पूरा किया गया। उन्होंने कहा कि भगवंत मान सरकार वख-वख लोक पक्षी कदम चुक के ते फैसले लैके पंजाब नूं रंगला पंजाब बनाउण लई पूरी तरह वचनबद्ध है। उन्होंने कहा कि साडा फर्ज बनता है कि असीं पंजाब नूं भारत का नंबर एक सूबा बनाउण लई सूबा सरकार दीआं पहलकदमियां नूं सही अर्थां विच सहयोग दईए। उन्होंने कहा कि अज दी माली ग्रीन रैली का संदेश बहुत वधिया उपराला, इस नूं सूबे भर में स्थानक पद्धर ते लागू किया जाना चाहिए। उन्होंने उत्थे मौजूद विद्यार्थियों नूं पौधे वंडे ते उन्हां नूं पौधिआं दे चंगी तरह वधण फुलण यकीनी बनाउण लई भी प्रेरित किया।
ਉਹਨਾਂ ਕਿਸਾਨਾਂ ਨੂੰ ਹਰਿਆਵਲ ਉਤਸ਼ਾਹਿਤ ਕਰਨ ਲਈ ਆਪਣੇ ਟਿਊਬਵੈਲਾਂ ਦੇ 10-10 ਰੁੱਖ ਲਗਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਉਹ ਅੱਜ ਰੋਜ਼ ਗਾਰਡਨ ਵਿਖੇ ਆਪਣੇ ਹੱਥੀਂ ਲਗਾਏ ਬੂਟਿਆਂ ਦੀ ਮਾਸਕ ਦੌਰਾ ਕਰਕੇ ਬਕਾਇਦਾ ਸੰਭਾਲ ਕਰਨਗੇ। ਜ਼ਿਲ੍ਹਾ ਯੋਜਨਾ ਕਮੇਟੀ ਦੀ ਚੇਅਰਪਰਸਨ ਪ੍ਰਭਜੋਤ ਕੌਰ ਨੇ ਬੋਗਨਵਿਲਾ ਗਾਰਡਨ ਫੇਜ਼ 4 ਵਿੱਚ ਮੋਹਾਲੀ ਵਿਖੇ ਰੈਲੀ ਦੀ ਨਿਰੰਤਰਤਾ ਵੀ ਬੂਟੇ ਲਗਾਏ। ਪੰਜਾਬ ਵਾਟਰ ਸਪਲਾਈ ਅਤੇ ਸੀਵਰ ਬੋਰਡ ਦੇ ਚੇਅਰਮੈਨ ਡਾਕਟਰ ਸੰਨੀ ਸਿੰਘ ਆਲੂਵਾਲੀਆ, ਜੋ ਕਿ ਮੋਹਾਲੀ ਗ੍ਰੀਨ ਰੈਲੀ ਦਾ ਹਿੱਸਾ ਵੀ ਸਨ, ਨੇ ਕਿਹਾ ਕਿ ਮਿਸ਼ਨ ਗ੍ਰੀਨ ਮੋਹਾਲੀ ਨੂੰ ਯਕੀਨੀ ਤੌਰ 'ਤੇ ਹਰ ਵਰਗ ਦਾ ਸਮਰਥਨ ਮਿਲੇਗਾ। ਇਸੇ ਤਰ੍ਹਾਂ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਨੇ ਗਮਾਡਾ ਵਿਖੇ ਰੈਲੀ ਵਿੱਚ ਸ਼ਾਮਿਲ ਹੋ ਕੇ ਬੂਟੇ ਲਗਾਏ ਅਤੇ ਵਿਦਿਆਰਥੀਆਂ ਅਤੇ ਨਾਗਰਿਕਾਂ ਨੂੰ ਰੁੱਖਾਂ ਦੀ ਮਹੱਤਤਾ ਪ੍ਰਤੀ ਜਾਗਰੂਕ ਕਰਨ ਲਈ ਜੰਗਲਾਤ ਅਤੇ ਜੀਵ ਵਿਭਾਗ ਦੇ ਉਪਰਾਲੇ ਦੀ ਸ਼ਲਾਘਾ ਕੀਤੀ। ਸੈਕਟਰ 78 ਦੇ ਬਹੁ ਮੰਤਵੀ ਖੇਡ ਕੰਪਲੈਕਸ ਵਿਖੇ ਮੋਹਾਲੀ ਗ੍ਰੀਨ ਰੈਲੀ ਦੀ ਸਮਾਪਤੀ ਮੌਕੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਭਾਗ ਲੈਣ ਵਾਲਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾ ਕੇ ਵਾਤਾਵਰਨ ਦੀ ਸੰਭਾਲ ਕਰਨ ਦਾ ਪ੍ਰਣ ਲਿਆ। ਉਹਨਾਂ ਨੇ ਬਹੁ ਮੰਤਵੀ ਖੇਡ ਕੰਪਲੈਕਸ ਦੇ ਆਤੇ ਵਿੱਚ ਸਮਾਪਤੀ ਮੌਕੇ ਬੂਟੇ ਲਗਾਏ। ਸ਼੍ਰੋਮਣੀ ਅਕਾਲੀ ਦਲ ਦੀ ਵਿਦਿਆਰਥੀ ਜਥੇਬੰਦੀ ਸੋਈ ਨੇ ਪੰਜਾਬ ਯੂਨੀਵਰਸਿਟੀ ਅਤੇ ਚੰਡੀਗੜ੍ਹ ਦੇ ਸਮੁੱਚੇ ਕਾਲਜਾਂ ਵਿੱਚ ਹੋਰ ਵਿਦਿਆਰਥੀ ਚੋਣਾਂ ਵਿੱਚ ਵੱਡੀਆਂ ਜਿੱਤਾਂ ਦਰਜ ਕਰੇਗੀ। ਜਿਸ ਲਈ SOI ਜਥੇਬੰਦੀ ਦੇ ਵਰਕਰ ਅਤੇ ਆਗੂ 6 ਸਤੰਬਰ ਨੂੰ ਹੋ ਰਹੀਆਂ ਚੋਣਾਂ ਲਈ ਦਿਨ ਰਾਤ ਪ੍ਰਚਾਰ 'ਚ ਲੱਗੇ ਹੋਏ ਨੇ ਤਾਂ ਜੋ ਜਿੱਤ ਦਾ ਇਤਿਹਾਸ ਰਚਿਆ ਜਾ ਸਕੇ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ SOI ਦੇ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਯੂਥ ਅਕਾਲੀ ਦਲ ਦੇ ਸਰਪ੍ਰਸਤ ਬਿਕਰਮ ਸਿੰਘ ਮਜੀਠੀਆ ਦੇ ਦਿਸ਼ਾ ਨਿਰਦੇਸ਼ਾਂ 'ਤੇ ਚੰਡੀਗੜ੍ਹ ਦੇ ਸਮੁੱਚੇ ਕਾਲਜਾਂ ਵਿੱਚ ਸੋਈ ਜਥੇਬੰਦੀ ਦੇ ਅਹੁਦੇਦਾਰਾਂ ਦਾ ਐਲਾਨ ਕਰਨ ਸਮੇਂ ਉਹ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ। ਰਾਜੂ ਖੰਨਾ ਨੇ ਕਿਹਾ ਕਿ ਸੋਈ ਜਥੇਬੰਦੀ ਵਿਦਿਆਰਥੀਆਂ ਦੀ ਭਲਾਈ ਲਈ ਜਿੱਥੇ ਹਮੇਸ਼ਾ ਤਤਪਰ ਰਹਿੰਦੀ ਹੈ, ਉੱਥੇ ਸਮਾਜਿਕ ਬੁਰਾਈਆਂ ਨੂੰ ਲਾਂਭੇ ਕਰਨ ਲਈ SOI ਦੇ ਵਿਦਿਆਰਥੀਆਂ ਵੱਲੋਂ ਸਮੇਂ-ਸਮੇਂ 'ਤੇ ਸਮਾਜ ਭਲਾਈ ਦੇ ਕਾਰਜਾਂ ਵਿੱਚ ਵੀ ਅਹਿਮ ਰੋਲ ਅਦਾ ਕੀਤਾ ਜਾਂਦਾ। ਉਹਨਾਂ ਪੰਜਾਬ ਯੂਨੀਵਰਸਿਟੀ ਅਤੇ ਚੰਡੀਗੜ੍ਹ ਦੇ ਸਮੁੱਚੇ ਕਾਲਜਾਂ ਦੇ ਵਿਦਿਆਰਥੀਆਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਚੋਣਾਂ ਵਿੱਚ SOI ਜਥੇਬੰਦੀ ਦੇ ਉਮੀਦਵਾਰਾਂ ਦਾ ਸਾਥ ਦੇਣ ਤਾਂ ਜੋ ਵਿਦਿਆਰਥੀਆਂ ਦੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਮਸਿਆਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਵਾਇਆ ਜਾ ਸਕੇ। ਅੱਜ ਚੰਡੀਗੜ੍ਹ ਦੇ ਕਾਲਜਾਂ ਵਿੱਚ SOI ਜਥੇਬੰਦੀ ਦੇ ਅਹੁਦੇਦਾਰਾਂ ਦਾ ਐਲਾਨ ਕੀਤਾ ਕਿ ਉਹਨਾਂ ਵਿੱਚ ਮੁੰਡਿਆਂ ਦੇ 11 ਕਾਲਜ ਲਈ ਪ੍ਰਧਾਨ ਕਰਨਦੀਪ ਸਿੰਘ, ਪਾਰਟੀ ਪ੍ਰਧਾਨ ਬਿਕਰਮ ਸਿੰਘ, ਚੇਅਰਮੈਨ ਹਰਸਪ੍ਰੀਤ, ਕੈਂਪਸ ਪ੍ਰਧਾਨ ਮੁਖਤਾਰ ਸਿੰਘ, ਚੋਣ ਇੰਚਾਰਜ ਅਮਨਪ੍ਰੀਤ ਸਿੰਘ, ਮੀਤ ਪ੍ਰਧਾਨ ਦਿਵਿਆਸ਼ੂ ਅਤੇ ਜੁਆਇੰਟ ਸੈਕਟਰੀ ਕੌਣਿਕਾ। ਇਸੇ ਤਰ੍ਹਾਂ ਖਾਲਸਾ ਕਾਲਜ ਵਿੱਚ ਪ੍ਰਧਾਨ ਮੋਹਿਤ ਸਿੰਘ ਰਾਣਾ, ਪਾਰਟੀ ਪ੍ਰਧਾਨ ਮਨਪ੍ਰੀਤ, ਕੈਂਪਸ ਪ੍ਰਧਾਨ ਹਰਸ਼ ਬੈਨੀਪਾਲ, ਚੇਅਰਮੈਨ ਜੱਸਾ ਸਿੰਘ ਢਿੱਲੋਂ, ਮੀਤ ਪ੍ਰਧਾਨ ਮਨਕਨ, ਜੁਆਇੰਟ ਸੈਕਟਰੀ ਮਨਜੋਤ ਅਤੇ ਪ੍ਰਧਾਨ ਉਮੀਦਵਾਰ ਸਹਿ ਸਿੰਘ। ਇਸੇ ਤਰ੍ਹਾਂ ਇਹਨਾਂ ਨੇ DV ਕਾਲਜ, 46 ਦੇ ਕਾਲਜ, 32 ਦੇ ਕਾਲਜ, ਜਿੰਨੇ ਵੀ ਚੰਡੀਗੜ੍ਹ ਦੇ ਕਾਲਜ ਨੇ ਉਹਨਾਂ ਕਾਲਜਾਂ ਲਈ ਸੋਈ ਦੇ ਉਮੀਦਵਾਰਾਂ ਦਾ ਐਲਾਨ ਕੀਤਾ। ਰੋਪੜ ਜ਼ਿਲ੍ਹੇ ਦੇ ਸਥਿਤ ਨੰਗਲ SGM PCS ਅਧਿਕਾਰੀ ਉਦੇਦੀਪ ਸਿੰਘ ਸਿੱਧੂ ਨੂੰ ਡਿਊਟੀ ਵਿੱਚ ਗੈਰ ਜ਼ਿੰਮੇਦਾਰਾਨਾ ਰਵੱਈਆ ਅਪਣਾਉਣ ਦੇ ਮਾਮਲੇ 'ਚ ਪੰਜਾਬ ਸਰਕਾਰ ਨੇ ਸਸਪੈਂਡ ਕਰ ਦਿੱਤਾ। ਹੜ੍ਹ ਦੇ ਦੌਰਾਨ ਇਹ ਅਧਿਕਾਰੀ ਉੱਥੇ ਲਾਪਰਵਾਹੀ ਉਹਦੀ ਦਿਖੀ ਹੈਗੀ, ਜਿਹਦੇ ਚੱਲਦਿਆਂ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਵੱਲੋਂ ਆਦੇਸ਼ ਜਾਰੀ ਕਰਦੇ ਹੋਏ ਇਸ ਅਧਿਕਾਰੀ ਨੂੰ ਮੁਅੱਤਲ ਕਰ ਦਿੱਤਾ ਗਿਆ। ਜ਼ਿਲ੍ਹਾ ਰੂਪਨਗਰ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਜਾਧਵ ਵੱਲੋਂ ਪੱਤਰ ਨੰਬਰ 4907 ਮਿਤੀ 17 ਅਗਸਤ 2023 ਦੀ ਇੱਕ ਰਿਪੋਰਟ ਦੇ ਦਾਇਰ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਉਦੇਦੀਪ ਸਿੰਘ ਜੋ ਨੰਗਲ ਸਬ ਡਿਵੀਜ਼ਨ ਦੇ ਬਤੌਰ SDM ਕੰਮ ਕਰ ਰਹੇ ਨੇ, ਹੜ੍ਹਾਂ ਦੇ ਦੌਰਾਨ ਉਹ ਆਪਾਤਕਾਲੀ ਸਥਿਤੀ ਵਿੱਚ ਹੜ੍ਹ ਵਰਗੇ ਹਾਲਾਤਾਂ ਦੇ ਦੌਰਾਨ ਅਤੇ ਹੋਰ ਜ਼ਰੂਰੀ ਸੰਬੰਧਾਂ ਦੇ ਕੰਮਾਂ ਕਾਜ ਵਿੱਚ ਗੈਰ ਹਾਜ਼ਰ ਰਹੇ ਨੇ। ਉਹਨਾਂ ਇਹ ਵੀ ਚਿੱਠੀ ਦੇ ਵਿੱਚ ਲਿਖਿਆ ਕਿ ਉਹ ਸੀਨੀਅਰ ਅਧਿਕਾਰੀਆਂ ਦੇ ਸੰਪਰਕ ਤੋਂ ਵੀ ਬਾਹਰ ਰਹੇ ਨੇ, ਇਸ ਲਈ ਉਹਨਾਂ ਦਾ ਰਵੱਈਆ ਬਹੁਤ ਬੇਹੱਦ ਗੈਰ ਜ਼ਿੰਮੇਵਾਰ ਸੀ। ਉਦੇਦੀਪ ਸਿੰਘ ਸਿੱਧੂ ਨੂੰ ਪੰਜਾਬ ਸਿਵਲ ਨਿਜ਼ਮਾਂ ਵਾਲੀ 1970 ਦੇ ਤਹਿਤ ਮੁਅੱਤਲ ਕਰ ਦਿੱਤਾ ਗਿਆ। ਜ਼ਿਲ੍ਹੇ ਵਿੱਚ ਬੀਤੇ ਦਿਨੀ ਹੜ੍ਹਾਂ ਦੇ ਹਾਲਾਤ ਬਣੇ ਹੋਏ ਸਨ ਔਰ ਪੂਰਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ ਉਹ ਅਤੇ ਧਾਰਮਿਕ ਸੰਗਠਨ ਅਤੇ ਲੋਕ ਜਿਹੜੇ ਸਮਾਜ ਸੇਵੀ ਉਹ ਇੱਕ ਦੂਜੇ ਨੂੰ ਬਚਾਉਣ ਵਿੱਚ ਜੁਟੇ ਹੋਏ ਸੀ। ਇੱਥੋਂ ਤੱਕ ਕਿ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਵੀ ਇੱਕ ਔਰਤ ਆ ਅਤੇ ਉਹ ਵੀ ਫੀਲਡ ਦੇ ਵਿੱਚ ਤਨਾਸ ਸੀ ਦਿਨ ਰਾਤ, ਲੇਕਿਨ ਇਹ ਸਬ ਡਿਵੀਜ਼ਨ ਲੈਵਲ ਦੇ PCS ਔਫਿਸਰ ਉਹ ਡਿਊਟੀ ਦੌਰਾਨ ਗੈਰ ਹਾਜ਼ਰ ਦਿਖੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿਚਾਰ ਵਿਮਰਸ਼ ਕੀਤਾ ਅਤੇ ਫਿਰ PCS ਅਧਿਕਾਰੀ ਉਦੇਦੀਪ ਸਿੰਘ ਸਿੱਧੂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਜੁੜੇ ਰਾਮ ਸੁਖਦਾਸ ਜਾਨੀ RSD ਕਾਲਜ ਫਿਰੋਜ਼ਪੁਰ ਨੂੰ ਯੂਨੀਵਰਸਿਟੀ ਦੁਆਰਾ ਸ਼ੋਅ ਕਾਜ ਨੋਟਿਸ ਜਾਰੀ ਕੀਤਾ ਗਿਆ। ਸੋਮਵਾਰ ਨੂੰ ਅਜੀਬ ਗਰੀਬ ਸੰਯੋਗ ਰਿਹਾ ਕਿ ਇੱਧਰ ਕਾਲਜ ਪ੍ਰਬੰਧਕ ਦੁਆਰਾ 3 ਪ੍ਰੋਫੈਸਰਾਂ ਨੂੰ ਕਾਲਜ ਤੋਂ ਬਾਹਰ ਕੱਢੇ ਜਾਣ ਦੇ ਹੱਕ ਵਿੱਚ ਧਰਨੇ ਵਿੱਚ ਸ਼ਾਮਲ ਹੋਣ ਲਈ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਪਹੁੰਚੇ ਸਨ। ਉੱਧਰ ਹੀ ਉਸੇ ਸਮੇਂ ਕਾਲਜ ਨੂੰ ਯੂਨੀਵਰਸਿਟੀ ਦਾ ਸ਼ੋਅ ਕਾਜ ਨੋਟਿਸ ਪ੍ਰਾਪਤ ਹੋਇਆ। ਹਾਲਾਂਕਿ ਕਾਲਜ ਦੀ ਮਾਨਤਾ ਰੱਦ ਨੂੰ ਲੈ ਕੇ ਕੁਝ ਅਖਬਾਰਾਂ ਨੇ ਖਬਰਾਂ ਛਾਪੀਆਂ ਸੀ, ਲੇਕਿਨ ਬਾਅਦ 'ਚ ਪਤਾ ਲੱਗਾ ਕਿ ਸਿਰਫ ਪੰਜਾਬ ਯੂਨੀਵਰਸਿਟੀ ਵੱਲੋਂ ਉਹਨਾਂ ਦੀ ਮਾਨਤਾ ਰੱਦ ਨਹੀਂ ਕੀਤੀ ਬਲਕਿ ਅਕੈਡਮਿਕ ਕੈਲੰਡਰ
ਦਾ ਪਾਲਣ ਨਾ ਕਰਨ 'ਤੇ ਨੋਟਿਸ ਭੇਜਿਆ ਗਿਆ। ਸਰਹੱਦੀ ਖੇਤਰ ਵਿੱਚ ਆਰ ਐੱਸ ਡੀ ਕਾਲਜ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਦੀਆਂ ਡਿਗਰੀਆਂ ਦੇਣ ਵਾਲਾ ਇੱਕ ਵੱਡੀ ਸੰਸਥਾ, ਪਰ ਇਸ ਕਾਲਜ ਵਿੱਚ ਸੈਂਕੜੇ ਦੀ ਗਿਣਤੀ ਵਿਦਿਆਰਥੀਆਂ ਨੇ ਦਾਖਲਾ ਲਿਆ ਹੋਇਆ। ਅਤੇ ਹੁਣ ਸਵਾਲ ਉੱਠ ਰਿਹਾ ਕਿ ਜਦੀ ਸ਼ੋਅ ਕੋਈ ਨੋਟਿਸ ਤੋਂ ਬਾਅਦ ਜੇ ਅਗਰ ਯੂਨੀਵਰਸਿਟੀ ਮਾਨਤਾ ਰੱਦ ਕਰ ਦਿੰਦੀ ਹੈ ਤਾਂ ਫਿਰ ਇੱਥੇ ਪੜ੍ਹ ਰਹੇ ਵਿਦਿਆਰਥੀ ਅਤੇ ਪੜ੍ਹਾ ਰਹੇ ਪ੍ਰੋਫੈਸਰਾਂ ਜਾਂ ਬਾਕੀ ਸਟਾਫ ਦਾ ਕੀ ਹੋਏਗਾ? ਇਹ ਵੀ ਪਤਾ ਲੱਗਾ ਕਿ ਵਿਦਿਆਰਥੀਆਂ ਦੇ ਭਵਿੱਖ 'ਤੇ ਇਸ ਦਾ ਅਸਰ ਪੈ ਸਕਦਾ ਅਤੇ ਕਈ ਵਿਦਿਆਰਥੀ ਉੱਚ ਸਿੱਖਿਆ ਤੋਂ ਵੰਚਿਤ ਰਹਿ ਜਾਣਗੇ। ਇਸੇ ਵਿੱਚ ਕਾਲਜ ਦੇ ਵਿਦਿਆਰਥੀ ਪ੍ਰੋਫੈਸਰ ਨਾਲ ਬਾਕੀ ਜਿਹੜੇ ਲੋਕ ਨੇ ਉਹ ਵੀ ਸੂਬਾ ਸਰਕਾਰ ਨੂੰ ਅਪੀਲ ਕਰ ਰਹੇ ਕਿ ਕਾਲਜ ਦੀ ਜਿਹੜਾ ਮਾਨਤਾ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਉਸ ਮਸਲੇ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਗੱਲ ਕੀਤੀ ਜਾਵੇ। ਫਤਿਹਗੜ੍ਹ ਸਾਹਿਬ 'ਚ ਪੰਜਾਬ ਹੋਮਗਾਰਡ ਦੇ ਇੱਕ ਜਵਾਨ ਨੂੰ ਕਿਡਨੈਪ ਕਰਕੇ ਬੁਰੀ ਤਰ੍ਹਾਂ ਕੁੱਟਿਆ ਗਿਆ। ਹੋਮਗਾਰਡ ਦਾ ਸਮਾਨ ਸਰਹੰਦ ਵਿੱਚ ਫੈਂਕਿਆ ਗਿਆ। ਕਿਡਨੈਪਰ ਹੋਮਗਾਰਡ ਨੂੰ ਇੱਕ ਪਿੰਡ ਵਿੱਚ ਲੈ ਗਏ, ਉੱਥੇ ਜਦੋਂ ਪੰਜਾਬ ਪੁਲਿਸ ਕਰਮੀ ਨੂੰ ਕੁੱਟ ਰਹੇ ਸੀ ਤਾਂ ਫਿਰ ਲੋਕਾਂ ਨੇ ਹੋਮਗਾਰਡ ਦੀ ਜਾਨ ਬਚਾਈ। ਜ਼ਖਮੀ ਹਾਲਤ ਦੇ ਵਿੱਚ ਹੋਮਗਾਰਡ ਨੂੰ ਖੰਨਾ ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜੀ ਆਰ ਪੀ ਖੰਨਾ ਵਿੱਚ ਤੈਨਾਤ ਤਰਲੋਕ ਸਿੰਘ ਨੇ ਦੱਸਿਆ ਕਿ ਉਸਦੀ ਰਾਤ ਦੀ ਡਿਊਟੀ ਸੀ, ਜਦੋਂ ਮਲੇਰਕੋਟਲਾ ਤੋਂ ਜੋੜੇ ਪੁਲ ਨਹਿਰ ਦੇ ਪੁਲ 'ਤੇ ਖੜ੍ਹਾ ਸੀ ਤਾਂ ਉਸ ਕੋਲ ਇੱਕ ਕਾਰ ਆ ਕੇ ਰੁਕੀ ਔਰ ਕਾਰ ਦੇ ਇੱਕ ਨੌਜਵਾਨ ਨੇ ਬਾਹਰ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ। ਉਸ ਕਿਹਾ ਕਿ ਉਹ ਖੰਨਾ ਜਾਏਗਾ। ਇਸ ਤੋਂ ਬਾਅਦ ਯੁਵਕ ਨੇ ਉਹਨੂੰ ਕਾਰ ਵਿੱਚ ਬਿਠਾ ਲਿਆ। ਖੰਨਾ ਨੂੰ ਵੇਖੇ ਉਹਨੂੰ ਤਾਰ ਦੀ ਬਜਾਏ ਉਹ ਕਾਰ ਨੂੰ ਤੇਜ਼ ਸਪੀਡ ਨਾਲ ਉਹਨਾਂ ਨੇ ਕਰ ਲਿਆ ਅਤੇ ਫਿਰ ਜਦੋਂ ਉਹਨੇ ਕਾਰ ਰੋਕਣ ਵਾਸਤੇ ਕਿਹਾ ਤਾਂ ਕਾਰ ਡਰਾਈਵਰ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਔਰ ਰਾਸਤੇ ਵਿੱਚ ਉਸਦਾ ਬੈਗ ਵੀ ਸੁੱਟ ਦਿੱਤਾ। ਉਹਨਾਂ ਕਿਹਾ ਕਿ ਨੌਜਵਾਨ ਆਪਣੇ ਪਿੰਡ ਲੈ ਗਿਆ ਜਿੱਥੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਫਿਰ ਪਿੰਡ ਵਾਸੀਆਂ ਨੇ ਉਹਨਾਂ ਨੂੰ ਆ ਕੇ ਬਚਾਇਆ ਅਤੇ ਉਸ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ। ਤਰਲੋਕ ਸਿੰਘ ਦੇ ਜੀਜਾ ਨੇ ਕਿਹਾ ਕਿ ਜਦ ਇੱਕ ਵਰਦੀਧਾਰੀ ਦੇ ਨਾਲ ਅਜਿਹਾ ਹੋ ਸਕਦਾ ਤਾਂ ਫਿਰ ਆਮ ਲੋਕ ਕਿਵੇਂ ਸੁਰੱਖਿਅਤ ਹੋ ਸਕਦੇ ਨੇ? ਕਿਡਨੈਪਰ ਨੇ ਕਰੀਬ 50 ਸਾਲਾ ਹੋਮਗਾਰਡ ਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ। ਉਹਦੀਆਂ ਅੱਖਾਂ 'ਤੇ ਸੱਟ ਲੱਗੀ, ਵਰਦੀ ਵੀ ਪਾੜ ਦਿੱਤੀ ਗਈ ਅਤੇ ਉਹਨੂੰ ਗੰਭੀਰ ਸੱਟਾਂ ਵੀ ਲੱਗੀਆਂ। ਇਹ ਵੀ ਦੱਸਿਆ ਜਾ ਰਿਹਾ ਕਿ ਇੰਨਾ ਬੁਰੀ ਤਰ੍ਹਾਂ ਕੁੱਟਿਆ ਗਿਆ, ਪੁਲਿਸ ਕਰਮਚਾਰੀ ਕੋਲ ਸਹੀ ਤਰ੍ਹਾਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਉੱਧਰ ਫਤਿਹਗੜ੍ਹ ਸਾਹਿਬ ਦੇ ਐੱਸ ਪੀ ਹੈੱਡਕੁਆਟਰ ਰਮਿੰਦਰ ਸਿੰਘ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਵਿੱਚ ਧਿਆਨ ਦੇ ਵਿੱਚ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਕੇਂਦਰ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਘਰੇਲੂ ਗੈਸ ਸਿਲੰਡਰ ਜਿਹਦਾ ਭਾਰ 14 ਕਿਲੋ 200 ਗ੍ਰਾਮ ਦਾ ਉਹਦੀਆਂ ਕੀਮਤਾਂ 'ਚ ਕਟੌਤੀ ਕਰ ਦਿੱਤੀ ਹੈ। ਕਰੀਬ 200 ਰੁਪਏ ਕਟੌਤੀ ਕੀਤੀ ਗਈ। ਇਸ ਦੇ ਨਾਲ ਹੀ ਹੁਣ ਜਿੱਥੇ ਦਿੱਲੀ ਪਹਿਲਾਂ 1103 ਰੁਪਏ ਦਾ ਸਿਲੰਡਰ ਦੀ ਕੀਮਤ ਸੀ, ਉੱਥੇ 903 ਰੁਪਏ ਰਹਿ ਗਈ ਆ। ਭੋਪਾਲ ਦੇ ਵਿੱਚ 908 ਰੁਪਏ, ਜੈਪੁਰ ਦੇ ਵਿੱਚ 906 ਰੁਪਏ ਹੋ ਗਈ ਆ। ਨਵੀਂ ਕੀਮਤ 30 ਅਗਸਤ ਜਾਨੀ ਰੱਖੜੀ ਦੇ ਮੌਕੇ ਲਾਗੂ ਹੋਵੇਗੀ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਦੱਸਿਆ ਕਿ ਓਨਮ ਅਤੇ ਰੱਖੜੀ ਦੇ ਤਿਉਹਾਰ ਮੌਕੇ ਜਿਹੜੇ ਰੇਟ ਘਟਾਏ ਗਏ ਨੇ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਦੀ ਔਰਤਾਂ ਨੂੰ ਇਹ ਵੱਡਾ ਤੋਹਫਾ। ਦੇਸ਼ ਦੇ 33 ਕਰੋੜ ਕੰਜ਼ਿਊਮਰ ਨੂੰ ਇਸ ਦਾ ਫਾਇਦਾ ਹੋਵੇਗਾ। ਇਸ ਫੈਸਲੇ ਨਾਲ ਸਰਕਾਰ ਦੇ ਵਿੱਤੀ ਵਰ੍ਹੇ 2023-2024 ਦੇ ਦੌਰਾਨ 7680 ਕਰੋੜ ਰੁਪਏ ਦਾ ਬੋਝ ਪਏਗਾ। ਕੇਂਦਰੀ ਮੰਤਰੀ ਨੇ ਕਿਹਾ ਕਿ ਸਰਕਾਰ 75 ਲੱਖ ਨਵੇਂ ਹੋਰ ਉਜਵਲਾ ਕਨੈਕਸ਼ਨ ਵੀ ਵੰਡੇਗੀ। ਇਸ ਸਾਲ 5 ਸੂਬਿਆਂ ਵਿੱਚ ਹੋਣ ਵਾਲੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਰਕਾਰ ਦਾ ਇਹ ਕਦਮ ਕਾਫੀ ਮਾਇਨੇ ਰੱਖ ਰਿਹਾ। ਰਾਜਸਥਾਨ ਵਿੱਚ ਕਾਂਗਰਸ ਨੇ ਇਸੇ ਸਾਲ 1 ਅਪ੍ਰੈਲ ਤੋਂ BPL ਪਰਿਵਾਰਾਂ ਨੂੰ 500 ਰੁਪਏ ਵਿੱਚ ਗੈਸ ਦੇਣ ਦੀ ਯੋਜਨਾ ਲਾਗੂ ਕੀਤੀ ਸੀ। ਮੱਧ ਪ੍ਰਦੇਸ਼ ਵਿੱਚ ਵੀ ਕਾਂਗਰਸ ਨੇ 500 ਰੁਪਏ ਵਿੱਚ ਗੈਸ ਸਿਲੰਡਰ ਦੇਣ ਲਈ ਚੋਣ ਵਾਅਦਾ ਕੀਤਾ। ਦੋਨਾਂ ਸੂਬਿਆਂ ਵਿੱਚ ਨਵੰਬਰ ਦਸੰਬਰ ਵਿੱਚ ਚੋਣਾਂ ਹਨ। 14 ਕਿਲੋ 200 ਗ੍ਰਾਮ ਵਾਲੇ ਘਰੇਲੂ ਗੈਸ ਸਿਲੰਡਰ ਦੇ ਜਿਹੜੇ ਭਾਅ ਆ ਉਹ ਮਾਰਚ 2023 'ਚ 50 ਰੁਪਏ ਵਧਾਏ ਗਏ। ਇਸ ਤੋਂ ਬਾਅਦ ਦਿੱਲੀ ਵਿੱਚ ਇਸਦੀ ਕੀਮਤ 1103 ਰੁਪਏ ਹੋ ਗਈ। ਇਸ ਤੋਂ ਪਹਿਲਾਂ 6 ਜੁਲਾਈ 2022 ਨੂੰ ਇਹਨਾਂ ਦੇ ਜਿਹੜੇ ਭਾਅ ਆ ਕੀਮਤਾਂ ਨੇ ਉਹਦੇ 'ਚ ਬਦਲਾਅ ਕੀਤਾ ਗਿਆ। ਉਸ ਸਮੇਂ 50 ਰੁਪਏ ਵਧਾਏ ਗਏ ਸੀ। ਜੂਨ 2020 ਵਿੱਚ LPG ਸਿਲੰਡਰ 'ਤੇ ਸਬਸਿਡੀ ਨਹੀਂ ਮਿਲੀ ਸੀ। ਦਿੱਲੀ ਵਿੱਚ ਜੂਨ 2020 'ਚ ਬਿਨਾਂ ਸਬਸਿਡੀ ਵਾਲਾ ਸਿਲੰਡਰ 593 ਰੁਪਏ 'ਚ ਮਿਲਦਾ ਸੀ, ਜੋ ਹੁਣ 903 ਰੁਪਏ ਦਾ ਹੋ ਗਿਆ। ਕੇਵਲ ਉਜਵਲਾ ਯੋਜਨਾ ਦੇ ਲਾਭਪਾਤਰੀ ਨੇ 200 ਰੁਪਏ ਦੀ ਸਬਸਿਡੀ ਮਿਲਦੀ। ਉਜਵਲਾ ਦੇ ਲਾਭਪਾਤਰੀ ਨਾਲ ਹੁਣ ਸਿਲੰਡਰ ਕਰੀਬ 700 ਰੁਪਏ 'ਚ ਮਿਲੇਗਾ। ਉੱਧਰ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਪਿਛਲੇ 2 ਮਹੀਨਿਆਂ ਵਿੱਚ ਹੁਣ ਤੱਕ INDIA ਗੱਠਜੋੜ ਨੇ ਕੇਵਲ 2 ਬੈਠਕਾਂ ਕੀਤੀ ਆ ਅਤੇ ਅੱਜ ਦੇਖ ਰਿਹਾ ਕਿ ਸਰਕਾਰ ਨੇ LPG ਦੀਆਂ ਕੀਮਤਾਂ 200 ਰੁਪਏ ਘੱਟ ਕਰ ਦਿੱਤੀਆਂ ਨੇ। ਇਹ ਸਭ ਕੁਛ ਇੰਡੀਆ ਗੱਠਜੋੜ ਦੇ ਕਾਰਨ ਹੀ ਹੋ ਰਿਹਾ ਹੈ। ਮਹਾਰਾਸ਼ਟਰ ਦੇ ਨਾਗਪੁਰ ਸਥਿਤ ਰਾਸ਼ਟਰ ਸੰਤ ਤੁਕੋਜੀ ਮਹਾਰਾਜ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨੂੰ ਹੁਣ ਜਨਸੰਗ ਭਾਰਤੀ ਜਨਤਾ ਪਾਰਟੀ ਰਾਮ ਜਨਮਭੂਮੀ ਦਾ ਇਤਿਹਾਸ ਪੜ੍ਹਾਇਆ ਜਾਵੇਗਾ। ਸਿਲੇਬਸ 'ਚ ਕਾਮਰੇਡਾਂ ਦਾ ਅਤੇ ਕਾਂਗਰਸ ਪਾਰਟੀ ਦਾ ਇਤਿਹਾਸ ਹਟਾ ਦਿੱਤਾ ਗਿਆ।
नागपुर यूनीवर्सिटी अभ्यास मंडल कमेटी ने बहुमत के नाल फैसला लिया। अभ्यास मंडल के प्रधान डॉक्टर श्याम करोटी ने इसकी पुष्टि की। उन्होंने दसिया कि यूनीवर्सिटी ने एम ए सैकंड ईयर के सिलेबस बदलाव किया है। अगले सैशन में हिस्टरी की बुक में स्टूडेंट्स को भारतीय जनता पार्टी की स्थापना तो लैके साल 2000 तक पार्टी के विस्तार की जानकारी दी जाएगी। इस तो अलावा 1980 तो लैके 2000 के विचार राम जन्मभूमि अंदोलन बारे भी दसा जाएगा। हालांकि नागपुर यूनीवर्सिटी में यह पहली बार नहीं होया। इस तो पहला साल 1919 यूनीवर्सिटी बी ए सैकंड ईयर के सिलेबस आर एस एस की राष्ट्र निर्माण भूमिका का भी चैप्टर जोड़िया। इसलिए नेचर ऑफ मॉडर्न पॉलिटिक्स के राइज एंड ग्रोथ ऑफ कम्युनिकिज्म चैप्टर हटा दिता गया। नागपुर आर एस एस का गढ़ मनिया जाता। आर एस एस का हैडक्वाटर नागपुर में है। नागपुर यूनीवर्सिटी के सिलेबस बदलाव से राजनीतिक विवाद होने भी आसार बन चुके हैं। भारतीय जनता पार्टी ने मनजिंदर सिंह सिरसा पार्टी का कौमी सकत्र नियुक्त किया है। भारतीय जनता पार्टी के कौमी प्रधान जगत प्रकाश नड्डा वालों मनजिंदर सिंह सिरसा भारतीय जनता पार्टी का राष्ट्रीय सकत्र नियुक्त किया गया, जिसके ऑर्डर तुरंत प्रभाव तो लागू कर दिए गए हैं। भारतीय जनता पार्टी के दफ्तर इंचार्ज कौमी जनरल सकत्र अरुण सिंह वालों जिहड़ी चिट्ठी कढ़ी गई उहदे च जिक्र किया गया कि भारतीय जनता पार्टी के राष्ट्रीय प्रधान जगत प्रकाश नड्डा ने मनजिंदर सिंह सिरसा भारतीय जनता पार्टी का राष्ट्रीय सकत्र नियुक्त किया है। ये नियुक्ति तत्काल प्रभाव तो लागू रहेगी। बठिंडा में खेडां वतन पंजाब दीआं सीजन 2 का उद्घाटन हो चुका है। इस तो पहला खेड मिसाल नूं बठिंडा स्पोर्ट्स स्टेडियम में लियांदा गया। खेड मंत्री गुरमीत सिंह ने कन्हैया चौंक ते खेड मिसाल का स्वागत किया। खेड मंत्री गुरमीत सिंह मीते ने सूबे की खेड नीति नूं बाकी सूबे की खेड पॉलिसियां तो वधिया दस्सिया। नाल ही खेडां वतन पंजाब दे विच लखां खिडारियों का हिस्सा लैण की उम्मीद जताई। उन्होंने कहा कि पंजाब विच खेडां नूं दोबारा नंबर वन बनाया जाएगा। उन्हें कहा कि माल में कई वड्डे खिलाड़ी निकले ने, जिन्हां विच प्रदुमन सिंह, अमनीत कौर सिद्धू और रवनीत कौर वर्गे कई वड्डे खिलाड़ी शामिल हैं। उन्हें कहा कि खेडां पंजाब दीआं दी शुरुआत की जा रही, इस नाल पंजाब नूं कई वड्डे खिलाड़ी मिलणगे। मंत्री ने भी कहा कि लोग स्थानक विधायक डिप्टी कमिश्नर समेत जिहड़े खेल दे अधिकारी ने जां जिला प्रशासन दे अधिकारी ने, उन्होंने पूरियां तैयारियां कीतियां। उन्हें कहा कि जिन्हां ने खेडां दी समय दी मांग आ और जिवें घोड़सवारी साइकलिंग नूं भी शामिल किया गया खेड नीति नूं वर्तमान ते नाल दी। उन्हें कहा कि पॉलिसी जिहड़ी बनाई आ उह मौजूदा ते सबका खिडारी ते होर माहिरां नाल पुछ के ही बनाई गई है। खेडां वतन पंजाब दे उद्घाटन मौके मुख्यमंत्री भगवंत मान भी मैच खेडणगे। पहली बार भी जदों पंजाब विच खेडां दे इन्हां खेडां विच रगबी गेम नूं भी शामिल किया गया, जिहड़ा आकर्षण दा केंद्र रह सकदी। इस तों अलावा वॉलीबॉल अते रस्साकशी दे प्रदर्शनी मैच भी खिच दा केंद्र बणगे। इह दस्सिया जा रहा कि फिल्म अभिनेता ते साबका रगबी खिडारी राहुल बोस भी परफॉर्मेंस करनगे। उद्घाटन समारोह की शुरुआत तो पहला सूबे के सारे जिलों का दौरे तो बाद खेड मिसाल नूं बठिंडा लिया गया, जिते अंतरराष्ट्रीय खिडारियों वालों रोशन किया जाएगा। मार्च पास की जिहड़ी विच सारे जिहड़े खिडारी ने वो भाग लिया उन्होंने, तो खेड भावना लई उन्होंने सौंह भी चुकी। पिछले दिन ही जिला प्रशासन वालों फाइनल रेस समेत सारिया तैयारियां कीतिया गई सन। इस प्रोग्राम दे विच लोग आए कुलविंदर सिंह बिल्ला, हरजीत हरमन, जासर हुसैन, दर्शनजीत भी प्रोग्राम पेश करन। इस तों अलावा गतका, गिद्धा, भंगड़ा, जिमनास्टिक ते पीटी शो भी होणगे। पंजाब दा नाम रोशन करन वाले कई साबका खिडारी बतौर मेहमान शामिल होणगे। वख-वख उमर दे वर्ग विच ब्लाक तों लैके राज पद्धर तक खेडण वाले 35 खेडां दे विच जिहड़े खेडां गईआं ने उन्हां दे विच शामिल खिडारियों नूं इनाम दिते जाणगे। सूबा पद्धर दे खिडारियों नूं कुल 7 करोड़ रुपए दे इनाम दिते गए ने। इस मौके कई कैबिनेट मंत्री, MLA ते कई वड्डे अधिकारी भी शामिल सन।